सत श्री अकाल जी, मेरा नाम जोना, तुसी देख रहे हो द हैप्पीएस्ट कपल। तो अज आप इंग्लैंड दे विच साइकलिंग करांगे, ठीक है जी। इंग्लैंड का जिहड़ा पिंड है जी ये ब्रैमली, इन्हों एक्सप्लोर करन चले साइकल ते। आ साइकल देखो किड्डा क्यूट जिहा साइकल है ना। आ भाजी इस ते जाणगे, मैं इस ते जावांगा। ये फोल्डेबल साइकल है, फोल्ड हो के गड्डी भी आ जांदा है। ये दा बेस्ट पार्ट है, तां छोटे छोटे बनाए होए ने। लाइट लगी ना भाजी? हां जी, आ देखो लाइट भी लगी है इस साइकल च। कमाल है ना, और बड़ा वधिया साइकल है। ਤੇ ਅੱਜ ਇਸ ਤੇ ਜਾ ਰਹੇ ਆਪਾਂ ਸਾਈਕਲਿੰਗ ਕਰਨ। ਤੇ ਪਹਿਲਾਂ ਸਾਈਕਲਿੰਗ ਕਰਕੇ ਆ ਜਾਈਏ, ਪੂਰਾ ਪਿੰਡ ਐਕਸਪਲੋਰ ਕਰੀਏ। ਤੁਹਾਨੂੰ ਇੰਗਲੈਂਡ ਦੇ ਪਿੰਡ ਵੀ ਦਿਖਾਉਂਦੇ ਹਾਂ ਤੇ ਨਾਲ ਇੰਗਲੈਂਡ ਦੇ ਘਰ ਵੀ ਦਿਖਾਉਂਦੇ ਹਾਂ। ਤੇ ਆ ਵੀਰੇ ਹੁਣਾਂ ਦਾ ਜਿਹੜਾ ਘਰ ਹੈ ਬਹੁਤ ਕਿਊਟ ਤੇ ਬੜਾ ਪਿਆਰਾ ਜਿਹਾ ਘਰ ਹੈ। ਪਹਿਲਾਂ ਇੱਕ ਵਾਰੀ ਸਾਈਕਲਿੰਗ ਕਰਕੇ ਆ ਜਾਈ, ਫਿਰ ਤੁਹਾਨੂੰ ਘਰ ਦਿਖਾਉਂਦੇ ਹਾਂ। ਇਹ ਉਹੀ ਸੜਕ ਹੈ ਜੀ ਜਿੱਥੋਂ ਆਪਾਂ ਸਟੇਸ਼ਨ ਵੱਲ ਨੂੰ ਜਾਂਦੇ ਹੁੰਦੇ ਹਾਂ ਅੱਜ ਸਾਈਕਲ 'ਤੇ ਆ ਰਹੇ ਅੰਦਰ ਸਟੇਸ਼ਨ ਵੱਲ ਨੂੰ ਜਾ ਰਹੇ ਹਾਂ ਅਤੇ ਘੁੰਮਦੇ ਹਾਂ ਸਾਰੇ ਪਾਸੇ। ਇੰਗਲੈਂਡ ਵਿੱਚ ਗੱਡੀ ਹੋਵੇ ਨਾ ਹੋਵੇ, ਸਾਈਕਲ ਹੋ ਜਾਏ ਨਾ ਬੰਦੇ ਕੋਲ, ਸਾਈਕਲ ਤੇ ਬੰਦਾ ਟ੍ਰੇਨਾਂ ਟਰੂਨਾਂ 'ਚ ਪਹੁੰਚਾ ਜਾਂਦਾ ਹੈ। ਸਾਈਕਲ ਇਹ ਫੋਲਡਿੰਗ ਸਾਈਕਲ ਹੈ, ਅਤੇ ਗੱਡੀ ਦੇ ਵਿੱਚ ਵੀ ਫੁੱਟ ਫਿੱਟ ਹੋ ਜਾਣਾ ਪੂਰਾ ਸਾਈਕਲ। ਗੱਡੀ 'ਚ ਵੀ ਆ ਜਾਂਦਾ, ਟ੍ਰੇਨਾਂ 'ਚ ਵੀ ਚੱਲੀ ਜਾਓ ਬਹਿ ਕੇ ਇਹਦੇ ਉੱਪਰ। ਕਮਾਲ ਹੀ ਕਮਾਲ, ਕਮਾਲ ਹੀ ਕਮਾਲ। ਕਿਸੇ ਬਹਾਨੇ ਅੱਜ ਬ੍ਰੈਮਲੀ ਪਿੰਡ ਘੁੰਮ ਲਾਂਗੇ ਆਪਾਂ। ਆਹ ਦੇਖੋ ਦੋਸਤੋ, ਕਿੰਨੇ ਬਿਊਟੀਫੁਲ ਹਾਊਸਿਸ ਨੇ। ਇਹ ਜਿਹੜਾ ਪੂਰਾ ਪਿੰਡ ਬ੍ਰੈਮਲੀ ਹੈ ਨਾ, ਇਹ ਇੱਧਰਲੀ ਸਾਈਡ ਨਵੇਂ ਘਰ ਬਣੇ ਨੇ, ਲੇਟੈਸਟ ਨੇ। ਮੇਰੇ ਘਰ 2 ਸਾਲ ਹੋਏ ਨੇ, ਲੇਕਿਨ ਦੇਖੋ ਤੁਸੀਂ ਏਰੀਆ ਦੇਖੋ ਕਿੰਨਾ ਸੋਹਣਾ, ਸ਼ਾਂਤ, ਖੁੱਲ੍ਹਾ ਡੁੱਲਾ ਏਰੀਆ। ਇਹ ਪੂਰਾ ਹੀ ਏਰੀਆ ਜੀ ਬਹੁਤ ਸੋਹਣਾ, ਨਿਊਲੀ ਡਿਵੈਲਪ ਹੋਇਆ। ਇਹ ਪਿੰਡ ਹੈ ਜੀ, ਪਿੰਡ ਕਿਸੇ ਐਂਗਲ ਤੋਂ ਲੱਗਦਾ ਜੀ ਇਹ ਪਿੰਡ। ਕਮਾਲ ਘਰ ਰੱਖੇ ਵੈਸੇ ਇਹਨਾਂ ਨੇ, ਸੋਹਣੇ ਘਰ ਨੇ। ਇੱਧਰ ਵੀ ਦੇਖੋ ਕਿੰਨੇ ਪਿਆਰੇ ਪਿਆਰੇ ਲੋਕਾਂ ਦੇ ਘਰ ਨੇ। ਇਹ ਪਿੰਡ ਹੈ, ਇਹ ਬ੍ਰੈਮਲੀ ਪਿੰਡ। ਬਈ ਇਹੋ ਜਿਹਾ ਪਿੰਡ ਹੋਵੇ ਤਾਂ ਬੰਦਾ ਕਹਿੰਦਾ ਸ਼ਹਿਰਾਂ ਦੀ ਲੋੜ ਹੀ ਨਹੀਂ ਗੀ। ਵੈਸੇ ਸ਼ਹਿਰਾਂ ਦੀ ਤਾਂ ਵੈਸੇ ਵੀ ਲੋੜ ਨਹੀਂ ਹੁੰਦੀ। ਡਿਫੈਂਡਰ ਖੜੀ ਆ ਦੇਖੋ, ਰੇਂਜ ਰੋਵਰ ਦੀ, ਪੁਰਾਣਾ ਮਾਡਲ। ਕਿਆ ਖੂਬਸੂਰਤ ਰਸਤਾ ਯਾਰ, ਕਮਾਲ ਕਰੀ ਬਈ। ਇਹ ਓਪਨ ਏਅਰ ਜਿੰਮ ਬਣਾਈ ਹੋਈ ਹੈ ਦੇਖੋ ਸਾਈਡ 'ਤੇ। ਇਹ ਬ੍ਰੈਮਲੀ ਪਿੰਡ ਦਾ ਜੀ ਕ੍ਰਿਕਟ ਗਰਾਊਂਡ ਹੈ ਬੇਸਿਕਲੀ। ਇਹਦੇ ਕ੍ਰਿਕਟ ਖੇਡਦੇ ਨੇ, ਕ੍ਰਿਕਟ ਦੇ ਮੈਚਿਸ, ਟੂਰਨਾਮੈਂਟ ਵਗੈਰਾ ਹੁੰਦੇ ਨੇ। ਉਹ ਸੈਂਟਰ 'ਚ ਪਿੱਚ ਬਣੀ ਹੋਈ ਹੈ, ਮੇਰੇ ਕੋਲ ਸਾਫ਼ ਸੂਫ ਕਰਨੀ ਹਾਲੇ, ਘਾਹ ਉੱਗੇ ਪਿੱਚ ਦੇ ਉੱਪਰ ਹੈ ਨਾ। ਸਰਕਲ ਬਣਾਇਆ ਹੋਇਆ ਵਧੀਆ ਭਾਅ ਜੀ ਗਰਾਊਂਡ ਦਾ। ਹਾਂ ਇਹਨਾਂ ਦਾ ਉਹ ਬਣਾ ਰਹੇ ਪਵੇਲੀਅਨ, ਜਿਵੇਂ ਤਿਆਰ ਹੋ ਕੇ ਆਉਂਦੇ ਨੇ ਉੱਥੋਂ। ਦੇਖ ਰਹੇ ਹੋ ਜੀ ਕਿੰਨਾ ਸੋਹਣਾ ਪਿੰਡ ਹੈ ਬ੍ਰੈਮਲੀ, ਇੰਗਲੈਂਡ ਦੇ। ਆਊਟਰ ਏਰੀਆ ਓਬਵੀਅਸਲੀ ਮੈਨੂੰ ਜ਼ਿਆਦਾ ਪਸੰਦ ਆਏ, ਕਿਉਂਕਿ ਅੱਜ ਸਾਡਾ ਲਾਸਟ ਦਿਨ ਹੈ ਇੰਗਲੈਂਡ ਦੇ ਵਿੱਚ। ਕੱਲ੍ਹ ਅਸੀਂ ਜਾਣਾ ਇੱਕ ਨਵੀਂ ਕੰਟਰੀ, ਨਵੇਂ ਦੇਸ਼ ਦੇ ਵਿੱਚ। ਇੰਗਲੈਂਡ ਨੂੰ ਬਹੁਤ ਜ਼ਿਆਦਾ ਮਿਸ ਕਰਾਂਗੇ, ਕਿਉਂਕਿ ਬਹੁਤ ਜ਼ਿਆਦਾ ਸੋਹਣਾ ਹੈ ਆਊਟਰ ਏਰੀਆ, ਖਾਸ ਕਰਕੇ ਇੱਥੋਂ ਦੇ ਪਿੰਡ। ਕਿਆ ਬਾਤ ਹੈ, ਯਾਦ ਆਉਣਗੇ, ਔਰ ਵੀਡੀਓਜ਼ ਲਗਾ ਕੇ ਵਾਰ ਵਾਰ ਦੇਖਿਆ ਕਰਾਂਗੇ ਆਪ ਦੀਆਂ ਵੀਡੀਓਜ਼ ਆਪ ਹੀ, ਕਿਉਂਕਿ ਯਾਦਾਂ ਹੀ ਨੇ, ਮੈਮਰੀਜ਼ ਹੀ ਨੇ ਜੋ ਆਪਾਂ ਕੈਪਚਰ ਕਰ ਲਈਆਂ। ਜਿਹੜੇ ਨਵੇਂ ਦੇਸ਼ ਵਿੱਚ ਜਾਣਾ ਉਹਦੀ ਜਾਣਕਾਰੀ ਤਾਂ ਤੁਹਾਨੂੰ ਉਦੋਂ ਹੀ ਦੇਵਾਂਗੇ ਜਦੋਂ ਜਾਵਾਂਗੇ। ਕੱਲ੍ਹ ਸਵੇਰ ਦੀ ਫਲਾਈਟ ਹੈ ਸਾਡੀ, ਕਿਉਂਕਿ ਅੱਜ ਲਾਸਟ ਦਿਨ ਹੈ ਇੱਥੇ। ਅੱਜ ਦੁਪਹਿਰ ਤੱਕ ਆਪਾਂ ਤੁਹਾਨੂੰ ਹਾਊਸ ਟੂਰ ਵੀ ਦੇਣਾ, ਇਸੀ ਵੀਡੀਓ ਦੇ ਵਿੱਚ ਤੁਹਾਨੂੰ ਹਾਊਸ ਟੂਰ ਦਿਖਾਵਾਂਗਾ। ਘਰ ਤਾਂ ਤੁਸੀਂ ਬਾਹਰੋਂ ਬਾਹਰੋਂ ਦੇਖ ਲੈਣੇ, ਅੰਦਰੋਂ ਡਿਟੇਲਿੰਗ ਵਿੱਚ ਤੁਹਾਨੂੰ ਘਰ ਦਿਖਾਉਂਦੇ ਹਾਂ ਭਾਅ ਜੀ ਹੁਣਾਂ ਦਾ। ਬਹੁਤ ਪਿਆਰਾ ਘਰ ਹੈ, ਅਤੇ ਇਸ ਤੋਂ ਬਾਅਦ ਫਿਰ ਆਪਾਂ ਜਾਣਾ ਕਿਸੇ ਪਾਸੇ, ਅਤੇ ਕੱਲ੍ਹ ਫਿਰ ਸਵੇਰੇ ਸਵੇਰੇ ਅਰਲੀ ਮੋਰਨਿੰਗ ਦੀ ਫਲਾਈਟ ਹੈ। ਅਰਲੀ ਮੋਰਨਿੰਗ ਫਲਾਈਟ ਲੈ ਕੇ ਆਪਾਂ ਨਿਕਲ ਜਾਣਾ ਇੱਕ ਨਵੀਂ ਕੰਟਰੀ, ਇੱਕ ਨਵੇਂ ਦੇਸ਼। ਸਸਪੈਂਸ ਤੁਹਾਡੇ ਵਾਸਤੇ ਆਹੀ ਹੈ ਕਿ ਇਸ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਸੀ ਕਿ ਪੂਰੀ ਟ੍ਰਿਪ ਸਸਪੈਂਸ ਭਰੀ ਹੋਏਗੀ, ਤੁਹਾਨੂੰ ਦੱਸਣਾ ਨਹੀਂ ਆਪਾਂ ਕਿਹੜੀ ਕੰਟਰੀ ਚੱਲੇ ਹਾਂ। ਬਣੇ ਰਹੋ, ਦੇਖਦੇ ਰਹੋ ਨਵੀਂ ਕੰਟਰੀ, ਉਹਦੇ ਅਲੱਗ, ਉਹ ਦੇਸ਼ ਬਿਲਕੁਲ ਅਲੱਗ ਹੈ ਇਸ ਤੋਂ, ਇੰਗਲੈਂਡ ਤੋਂ ਬਿਲਕੁਲ ਓਪੋਜ਼ਿਟ ਹੈ, ਅਤੇ ਉਹ ਵੀ ਤੁਹਾਨੂੰ ਦਿਖਾਵਾਂਗੇ, ਬਹੁਤ ਸੋਹਣਾ। ਹੁਣ ਆਪਾਂ ਚੱਲੀਏ ਘਰ ਵੱਲ ਨੂੰ। ਬੜਾ ਮਜ਼ਾ ਆਇਆ ਸਾਈਕਲ ਭਜਾਏ, ਉਹ ਥੈਂਕ ਯੂ ਭਾਅ ਜੀ ਐਕਸਪੀਰੀਅੰਸ ਕਰਾਉਣ ਦੀ। ਅਤੇ ਉਹ ਸ਼ੈੱਡ ਦੇ ਵਿੱਚ ਸਾਈਕਲ ਖੜ੍ਹੇ ਕਰ ਦੇਣੇ ਨੇ ਭਾਅ ਜੀ ਹੁਣ। ਸ਼ਿਪੀ ਹੁਣੇ ਹੁਣੇ ਸਾਈਕਲਿੰਗ ਕਰਕੇ ਆਏ ਆ, ਤੇ ਅਸੀਂ ਸੋਚਿਆ ਤੁਹਾਨੂੰ ਕਿਉਂ ਨਾ ਥੋੜਾ ਜਿਹਾ ਆਪਾਂ ਹਾਊਸ ਟੂਰ ਦੇਈਏ, ਥੋੜਾ ਜਿਹਾ, ਬਿਲਕੁਲ ਜ਼ਿਆਦਾ ਨਹੀਂ, ਮਤਲਬ ਚਲੋ ਥੋੜਾ ਥੋੜਾ ਵੀ ਇੱਥੋਂ ਦੇ ਘਰ ਕਿਵੇਂ ਦੇ ਹੁੰਦੇ ਬੇਸਿਕਲੀ। ਔਰ ਤੁਹਾਨੂੰ ਮੈਂ ਜਿਵੇਂ ਕਿ ਦੱਸਿਆ ਸੀ ਆਪਾਂ ਆਹ ਦੇਖੇ ਨੇ ਤੁਸੀਂ ਘਰ, ਹਰ ਤਰ੍ਹਾਂ ਦੇ ਘਰ ਹੁੰਦੇ ਨੇ ਇੱਥੇ ਪੂਰੇ ਇੰਗਲੈਂਡ ਦੇ ਵਿੱਚ ਨਾ, ਆਲਮੋਸਟ ਸਿਮਿਲਰ ਘਰ ਹੁੰਦੇ ਨੇ, ਕਿਉਂਕਿ ਇੱਥੇ ਗੌਰਮੈਂਟ ਨੇ ਕਿਹਾ ਵੀ ਤੁਸੀਂ ਆਪਣੀ ਮਰਜ਼ੀ ਦਾ ਡਿਜ਼ਾਇਨ ਨਹੀਂ ਬਣਾ ਸਕਦੇ ਬਾਹਰੋਂ, ਕਿਉਂਕਿ ਜੋ ਬਾਹਰੋਂ ਗੌਰਮੈਂਟ ਨੇ ਅਪਰੂਵ ਕੀਤਾ ਹੁੰਦਾ ਉਦਾਂ ਦਾ ਹੀ ਘਰ ਹੋਏਗਾ। ਇਹ ਹੈ ਦੀਦੀ ਹੁਣਾਂ ਦਾ ਘਰ, ਤੇ ਇਹਨਾਂ ਨੂੰ ਮਤਲਬ ਸੈਮੀ ਡਿਟੈਚਡ ਬੋਲਦੇ ਨੇ। ਹਾਂ ਜਿਵੇਂ ਉਹ ਵੀ ਨਾਲ ਆ ਤੇ ਇਹ ਵੀ ਨਾਲ ਆ।
ਇਹ ਸੈਮੀ ਹੈ ਜਿਹੜਾ ਪੂਰਾ ਇਹ ਪੂਰਾ ਘਰ ਹੁੰਦਾ ਉਹਨੂੰ ਡਿਟੈਚਡ ਬੋਲਦੇ ਨੇ ਜਿਹੜਾ ਇਹ ਸੈਂਟਰ ਵਿੱਚ ਐਵੇਂ ਅੱਧਾ ਘਰ ਹੁੰਦਾ ਇੱਧਰਲਾ ਪੋਰਸ਼ਨ ਅਲੱਗ ਹੁੰਦਾ ਇੱਧਰਲਾ ਕਿਸੇ ਹੋਰ ਦਾ ਘਰ ਹੈ ਅਤੇ ਇਹ ਜੇ ਪੂਰਾ ਘਰ ਕਹੀਏ ਤਾਂ ਆਪਾਂ ਡਿਟੈਚਡ ਬੋਲਾਂਗੇ ਅਤੇ ਅੱਧਾ ਘਰ ਹੋ ਗਿਆ ਸੈਮੀ ਡਿਟੈਚਡ ਇਹਨਾਂ ਦਾ ਜਿਵੇਂ ਹਰੇਕ ਪਾਸੇ ਦੇਖੋ ਅਲੱਗ ਅਲੱਗ ਘਰ ਬਣੇ ਹੋਏ ਨੇ ਇੱਥੇ ਇੱਕ ਖਾਸੀਅਤ ਹੋਰ ਹੈ ਜਿਵੇਂ ਕਿਸੇ ਦੇ ਘਰ ਦੇ ਵਿੱਚ ਐਕਸਟਰਾ ਸਮਾਨ ਹੁੰਦਾ ਉਹ ਕੱਢ ਕੇ ਬਾਹਰ ਰੱਖ ਜਾਂਦੇ ਨੇ ਜਿਹਨੂੰ ਲੋੜ ਹੈ ਉੱਥੋਂ ਚੱਕ ਕੇ ਲੈ ਜਾਂਦੇ ਨੇ ਪਿੰਡਾਂ ਦੇ ਵਿੱਚ ਇੱਥੇ ਜਿਹੜੇ ਥੋੜ੍ਹੇ ਸ਼ਾਂਤ ਕੂਲ ਏਰੀਏ ਨੇ ਇੱਥੇ ਬੇਸਿਕਲੀ ਕੋਈ ਚੱਕਦਾ ਨਹੀਂ ਇਹਨਾਂ ਨੂੰ ਇੱਥੇ ਕੀ ਹੁੰਦਾ ਵੀ ਜਿਹੜੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿਹਦੇ ਕੋਲ ਐਕਸਟਰਾ ਸਮਾਨ ਉਹਦਾ ਬਾਹਰ ਰੱਖ ਜਾਂਦੇ ਨੇ ਕਿਉਂਕਿ ਇਹਨਾਂ ਨੂੰ ਚੱਕ ਕੇ ਦੇ ਕੇ ਆਉਣਾ ਸੱਟ ਕੇ ਆਉਣਾ ਜਾਂ ਕਿਸੇ ਤੋਂ ਚੱਕਵਾਉਣਾ ਇਹਨਾਂ ਨੂੰ ਮਹਿੰਗਾ ਪੈਂਦਾ ਸੋ ਜਿਹਨੂੰ ਲੋੜ ਹੁੰਦੀ ਇੱਥੋਂ ਚੱਕ ਕੇ ਲੈ ਜਾਂਦਾ ਲੇਕਿਨ ਆਹ ਕੁਰਸੀ ਮੈਂ ਬੜੇ ਦਿਨਾਂ ਤੋਂ ਦੇਖੀ ਇੱਥੇ ਪਈ ਹੋਈ ਹੈ ਕਿਉਂਕਿ ਇੱਥੇ ਸਾਰੇ ਘਰ ਵਧੀਆ ਨੇ ਘੈਂਟ ਬੰਦੇ ਰਹਿੰਦੇ ਨੇ ਕੋਈ ਇਹਨਾਂ ਨੂੰ ਕਿਸੇ ਨੂੰ ਲੋੜ ਨਹੀਂ ਹੁੰਦੀ ਆਓ ਤੁਹਾਨੂੰ ਸ਼ੁਰੂ ਕਰਾਉਂਦੇ ਹਾਂ ਘਰ ਦੀ ਐਂਟਰੀ ਤੋਂ ਆਹ ਦੇਖੋ ਜੀ ਇੱਥੋਂ ਘਰ ਸ਼ੁਰੂ ਹੋ ਜਾਂਦਾ ਇੱਥੇ ਆਪਾਂ ਆਪਣੇ ਲੱਕੜ ਦੀ ਵਲਗਨ ਵੀ ਬਣਾ ਸਕਦੇ ਹਾਂ ਬਾਉਂਡਰੀ ਬਣਾ ਸਕਦੇ ਹਾਂ ਪਰ ਕਈਆਂ ਨੇ ਆਹ ਬੂਟੀ ਲਾਈ ਹੁੰਦੀ ਹੈ ਕਿਸੇ ਨੂੰ ਲੋੜ ਨਹੀਂ ਪੈਂਦੀ ਹੈ ਨਾ ਐਂਟਰੀ ਤੇ ਜਿਹੜੀ ਇਸ ਘਰ ਦੀ ਬਾਹਰ ਦੀਆਂ ਕੰਧਾਂ ਹੁੰਦੀਆਂ ਨੇ ਇਸ ਘਰ ਦੀਆਂ ਬਾਹਰ ਦੀਆਂ ਜਿੰਨੀਆਂ ਵੀ ਕੰਧਾਂ ਨੇ ਨਾ ਆਊਟਰੀ ਬਾਉਂਡਰੀ ਉਹ ਹੁੰਦੀ ਆ ਪੱਕੀ ਸੀਮੈਂਟ ਇੱਟਾਂ ਦੀ ਬਣੀ ਹੁੰਦੀ ਹੈ ਜਿਹੜੀਆਂ ਇੱਟਾਂ ਨੇ ਹੈ ਨਾ ਲੇਕਿਨ ਅੰਦਰਲਾ ਹਿੱਸਾ ਸਾਰਾ ਇਹਨਾਂ ਦਾ ਲੱਕੜ ਦਾ ਬਣਿਆ ਹੁੰਦਾ ਅੰਦਰੋਂ ਜਿਹੜੀਆਂ ਛੱਤਾਂ ਨੇ ਉਹ ਵੀ ਲੱਕੜ ਦੀਆਂ ਨੇ ਹੈ ਨਾ ਲੇਕਿਨ ਬਾਹਰ ਇਹ ਪੱਕਾ ਕੰਮ ਹੁੰਦਾ ਆ ਜਾਓ ਅੰਦਰ ਚੱਲਦੇ ਹਾਂ ਆਹ ਗੇਟ ਹੈ ਜੀ ਐਂਟਰੀ ਦਾ ਇਹ ਐਂਟਰੀ ਹੈ ਜੀ ਦੇਖੋ ਕਿੰਨਾ ਕੂਲ ਜਿਹਾ ਘਰ ਹੈ ਹੈ ਨਾ ਔਰ ਐਂਟਰੀ ਦੇ ਉੱਪਰ ਹੀ ਰਾਈਟ ਸਾਈਡ ਤੇ ਹੈਗਾ ਵਾਸ਼ਰੂਮ ਤੇ ਮੈਂ ਵਾਸ਼ਰੂਮ ਤੋਂ ਚਲੋ ਕੀ ਦਿਖਾਉਣਾ ਹੈ ਨਾ ਤੇ ਲੈਫਟ ਸਾਈਡ ਦੇ ਉੱਪਰ ਮੇਰੇ ਹੈਗੀ ਕਿਚਨ ਜੇ ਮੈਂ ਤੁਹਾਨੂੰ ਥੋੜੀ ਜਿਹੀ ਕਿਚਨ ਦਿਖਾ ਸਕਾਂ ਇਹ ਹੈ ਸਾਡੀ ਦੀਦੀ ਦੀ ਛੋਟੀ ਜੀ ਪਿਆਰੀ ਜੀ ਕਿਚਨ ਜਿਵੇਂ ਮੈਨੂੰ ਸ਼ੌਕ ਹੈ ਨਾ ਕਿਚਨ ਨੂੰ ਆਪਣੇ ਆਰਗੇਨਾਈਜ਼ ਕਰਨ ਦਾ ਉਵੇਂ ਦੀਦੀ ਨੂੰ ਆ ਤੇ ਪ੍ਰੋਪਰ ਦੀਦੀ ਆਪਣਾ ਹੈ ਆਰਗੇਨਾਈਜ਼ ਕਰਕੇ ਰੱਖਦੇ ਨੇ ਚੀਜ਼ਾਂ ਨੂੰ ਸੀਰੀਅਸਲੀ ਸੀਰੀਅਸਲੀ ਬਹੁਤ ਸੋਹਣੀ ਬਹੁਤ ਸੋਹਣੀ ਕਿਚਨ ਹੈ ਦਰਵਾਜ਼ਾ ਬੰਦ ਹੋ ਗਿਆ ਬਾਹਰਲਾ ਕਿਚਨ ਤੋਂ ਬਾਹਰ ਨਿਕਲਦੇ ਹੀ ਐਂਟਰੀ ਹੈਗੀ ਜਿਹੜੀ ਉੱਪਰ ਜਾਂਦੀ ਹੈ ਉੱਪਰ ਬਾਅਦ ਚ ਜਾਂਦੇ ਆ ਪਹਿਲਾਂ ਤੁਹਾਨੂੰ ਲਿਵਿੰਗ ਏਰੀਆ ਦਿਖਾਉਂਦੇ ਆ ਉੱਪਰ ਬੈਡਰੂਮਸ ਹੁੰਦੇ ਨੇ ਯਾ ਐਂਟਰ ਦੇ ਅੰਦਰ ਜਾਣ ਤੋਂ ਪਹਿਲਾਂ ਹੀ ਆਹ ਲੱਗਾ ਹੋਇਆ ਜੀ ਹੀਟ ਦਾ ਸੈਟਅਪ ਜੀ ਘਰ ਦੇ ਵਿੱਚ ਤੁਸੀਂ ਗਰਮੀ ਗੁਰਮੀ ਕਰਨੀ ਹੀਟ ਚਲਾਣੀ ਹੈ ਠੰਡ ਲੱਗ ਰਹੀ ਹੈ ਤਾਂ ਕਰ ਸਕਦੇ ਹੋ ਐਂਟਰ ਕਰਦੇ ਹੀ ਵਾਹ ਜੀ ਵਾਹ ਕਿਆ ਸੋਹਣਾ ਲਿਵਿੰਗ ਏਰੀਆ ਇੱਧਰ ਡਾਇਨਿੰਗ ਟੇਬਲ ਹੈ ਬਹੁਤ ਪਿਆਰਾ ਇੱਥੇ ਬੈਠ ਕੇ ਕਿਚਨ ਤੋਂ ਖਾਣਾ ਖਾਓ ਤੇ ਬੇਸਿਕਲੀ ਸਾਹਮਣੇ ਟੀਵੀ ਲਾਇਆ ਹੋਇਆ ਦੀਦੀ ਹੋਣਾ ਨੇ ਠੀਕ ਹੈ ਬਹੁਤ ਪਿਆਰਾ ਜਿਹਾ ਟੀਵੀ ਹੈ ਤੇ ਬਾਹਰ ਮੈਂ ਜੇ ਤੁਹਾਨੂੰ ਦਿਖਾਵਾਂ ਜਦੋਂ ਆਪਾਂ ਸਵੇਰੇ ਸਵੇਰੇ ਪਰਦੇ ਖੋਲਦੇ ਆ ਨਾ ਆਇਆ ਹੋਇਆ ਕਿਆ ਇੱਕ ਗਾਰਡਨ ਦਾ ਵਿਊ ਆਉਂਦਾ ਕਮਾਲ ਆਹੋ ਤੁਹਾਨੂੰ ਗਾਰਡਨ ਥੋੜਾ ਦਿਖਾਈਏ ਆਏ ਦੋਸਤੋ ਗਾਰਡਨ ਪਿੱਛੇ ਉਹ ਹੱਟ ਬਣੀ ਹੋਈ ਹੈ ਉਹਨੂੰ ਐਜ਼ ਅ ਸਟੋਰ ਤੁਸੀਂ ਯੂਜ਼ ਕਰ ਸਕਦੇ ਹੋ ਸਟੋਰ ਦੇ ਵਿੱਚ ਤੁਸੀਂ ਆਪਣਾ ਕੋਈ ਵੀ ਸਮਾਨ ਰੱਖ ਸਕਦੇ ਹੋ ਉਹ ਵੱਡੀ ਹੱਟ ਵੀ ਬਣਾ ਸਕਦੇ ਹੋ ਵੱਡਾ ਵੀ ਬਣਾ ਸਕਦੇ ਹੋ ਥੋੜ੍ਹੀ ਅੱਗੇ ਵੀ ਲਿਆ ਸਕਦੇ ਹੋ ਕਿਉਂਕਿ ਇੱਥੇ ਆਪਾਂ ਪੱਕਾ ਕਮਰਾ ਨਹੀਂ ਬਣਾ ਸਕਦੇ ਲੇਕਿਨ ਲੱਕੜ ਦਾ ਜਾਂ ਐਲਮੀਨੀਅਮ ਦਾ ਕੁਛ ਆਪਾਂ ਕਰ ਸਕਦੇ ਹਾਂ ਜੇ ਆਪਾਂ ਵੱਡਾ ਡੱਬਾ ਟਾਈਪ ਕਮਰਾ ਬਣਾਉਣਾ ਚਾਹੁੰਦੇ ਤਾਂ ਬਣਾ ਸਕਦੇ ਹਾਂ ਸ਼ੈੱਡ ਪਾ ਸਕਦੇ ਹਾਂ ਐਲਮੀਨੀਅਮ ਦਾ ਕੁਛ ਇੱਦਾਂ ਦਾ ਹੈਗਾ ਸੀਨ ਇੱਥੇ ਜੇ ਤੁਹਾਨੂੰ ਨੀਡ ਹੈ ਵੱਡੇ ਕਮਰੇ ਦੀ ਤੁਸੀਂ ਕਰ ਸਕਦੇ ਹੋ ਇੱਥੇ ਠੀਕ ਹੈ ਜੀ ਇਹ ਦੀਦੀ ਹੁਣਾਂ ਦਾ ਆਪ ਦਾ ਘਰ ਹੈ ਰੈਂਟ 'ਤੇ ਨਹੀਂ ਰਹਿੰਦੇ ਉਹਨਾਂ ਨੇ ਬਾਏ ਕੀਤਾ ਹੋਇਆ ਬਿਕੋਜ਼ ਬਹੁਤ ਸਾਲਾਂ ਤੋਂ ਤਕਰੀਬਨ ਬੜੀਆਂ ਸਾਲਾਂ ਤੋਂ ਇੱਥੇ ਰਹਿ ਰਹੇ ਨੇ ਹੈ ਨਾ ਅਤੇ ਆਹ ਪਾਰਕ ਜੀ ਬਣੀ ਹੋਈ ਹੈ ਪਾਰਕ ਦੇ ਵਿੱਚ ਤੁਸੀਂ ਆਪਣਾ ਇੰਜੋਏ ਕਰ ਸਕਦੇ ਹੋ ਹੁਣ ਚੱਲਦੇ ਹਾਂ ਆਪਾਂ ਉੱਪਰਲੇ ਬੈਡਰੂਮਸ ਵੱਲ ਲਿਵਿੰਗ ਏਰੀਏ ਦੇ ਬਾਅਦ ਤੁਹਾਨੂੰ ਦਿਖਾਉਣਾ ਬਾਹਰ ਜਿਹੜਾ ਉੱਪਰ ਨੂੰ ਏਰੀਆ ਜਾਂਦਾ ਇੱਥੇ ਬਾਹਰ ਸ਼ੂਜ਼ ਵਾਸਤੇ ਰੈਕ ਲਗਾਇਆ ਹੋਇਆ ਕਿਉਂਕਿ ਸ਼ੂਜ਼ ਉੱਪਰ ਲੈ ਕੇ ਨਹੀਂ ਚਾਹੀਦੇ ਕਿਉਂਕਿ ਸਾਰਾ ਮੈਟ ਵਗੈਰਾ ਮੈਟਿੰਗ ਵਗੈਰਾ ਕੀਤੀ ਹੋਈ ਹੈ ਔਰ ਦੇਖੋ ਕਿਆ ਬਾਤ ਹੈ ਜੀ ਕਿੰਨਾ ਸੋਹਣਾ ਵਿਊ ਹੈ ਇੱਥੋਂ ਪੌੜੀਆਂ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇ ਮੈਟਿੰਗ ਬਹੁਤ ਸੋਹਣੀ ਕੂਲ ਜੀ ਕੀਤੀ ਹੋਈ ਹੈ ਚੱਕ ਦੇ ਫੱਟੇ ਆਹ ਉੱਪਰ ਐਂਟਰੀ ਕਰਦੇ ਜੀ ਪਹਿਲਾਂ ਇੱਕ ਵਾਸ਼ਰੂਮ ਹੈ ਠੀਕ ਹੈ ਜੀ ਵਾਸ਼ਰੂਮ ਦੇ ਨਾਲ ਹੀ ਫਸਟ ਬੈਡਰੂਮ ਹੈ ਆਹ ਦੇਖੋ ਪੂਰਾ ਵਾਈਟ ਥੀਮ ਹੈ ਬਲੂ ਐਂਡ ਵਾਈਟ ਬਹੁਤ ਪਿਆਰਾ ਰੂਮ ਹੈ ਹੈ ਨਾ ਔਰ ਖਾਸ ਗੱਲ ਇੱਥੋਂ ਵਿਊ ਦੇਖੋ ਬੈਡਰੂਮ ਤੋਂ ਸਹੀ ਗੱਲ ਹੈ ਵਿਊ ਦੇਖੋ ਕਿੰਨਾ ਪਿਆਰਾ ਹੈ ਦੂਰ ਦੂਰ ਤੱਕ ਗ੍ਰੀਨਰੀ ਗਾਰਡਨ ਉਹ ਪਿੱਛੇ ਜੰਗਲ ਇਹ ਹੈ ਘਰ ਆਹ ਕਿੱਦਾਂ ਬੈਠੇ ਹੋ ਭਾਜੀ ਨੇ ਇਹ ਸੈਕਿੰਡ ਬੈਡਰੂਮ ਦੇ ਵਿੱਚ ਆਪਣਾ ਜਿਮ ਵਗੈਰਾ ਦਾ ਸਿਸਟਮ ਰੱਖਿਆ ਵੀ ਮੈਂ ਜਿਮ ਵਗੈਰਾ ਕਰਨੀ ਹੁੰਦੀ ਹੈ ਨਾ ਤੇ ਸਿਹਤ ਵੀ ਬਹੁਤ ਜ਼ਰੂਰੀ ਹੈ ਆਹ ਦੇਖੋ ਉੱਥੇ ਵੀ ਲੱਗਾ ਹੋਇਆ ਇਹ ਕਿਆ ਕਹਿੰਦੇ ਨੇ ਹੀਟ ਵਾਲਾ ਬਹੁਤ ਪਿਆਰੀ
खुला डुला रूम है भी पूरा, इतने पूरा बेडरूम है। हुण फिर उपर एक होर देखो, इतों निकलो तो उपर एक होर बेडरूम है जिते सानू मिली हुई है, आसरा मिले हुआ सानू। एंट्री उपर उपर आते ही सामने एक आ कमरा है, ये एवं लगता कि बहुत वड्डा बेडरूम होना, लेकिन इतने छत नहीं है, एक काइंड ऑफ स्टोर है, इनू बंद ही रहने दें। इधर आ जाने जी, इधर उपर उपर चढ़ दे एक होर बेडरूम जो कि सानू मिले हुआ है। बस ही बहुत ज्यादा बहुत सोहना बेडरूम है, सीरियसली आ बेडरूम है। आ एक पखा से वैसे ला लिया जो आए थे, उदो गर्मी लगती से, पर हुण ठंड गर्मी दो दिन ही लगी। बाकी आ देखो इतों व्यू कितना सोहना, बहुत प्यारा व्यू है, सोहना घर है कि नहीं। हाँ यहाँ अटैच वाशरूम है, चलो वाशरूम तक ही दिखाना, पर मैं थोड़ा दिखा देना, साफ सुथरा वाशरूम है। इतों के वाशरूम भी बड़े साफ सुथरे तो क्लीन होंगे ने, उपर वो लगे होंगे, इधर वो उपर डोर लगे हुए, तो इधर अपना पार्टीशन किया होंगे। गुड वन इंग्लैंड की धरती उपर, और सारे ब्लॉग्स नू सारे शॉर्ट्स नू रील्स नू इन्ना ज्यादा प्यार दिता, दिल तो धन्यवाद करते हैं। तो दीदी पाजी ने भी बहुत ज्यादा प्यार घुमाया फिराया, जैसे कले आप घूम रहे होंगे शायद इन्हें ना घूम पाते, तो दीदी होना ने अपना समझ के मतलब समझिया कि अपने अपने ही समझते हैं, और उन्होंने उस तरीके ट्रीट किया कदे भी, है ना, सानू कोई भी चीज़ फील नहीं होने दी। मैं थैंक्स करदा दीदी होना, तो इस घर की जो मैं कीमत की गल करदा, इस घर की कीमत इंडिया के रुपीज दे विच तकरीबन तकरीबन 4 करोड़ रुपए की हैगी है, ठीक है। इत्थे अपनी लाइफ नू, और अपनी लाइफ नू एंजॉय करदे ने, ट्रैवल करदे ने, घूमना भी जरूरी है। उम्मीद करते हैं इंग्लैंड के पिंड, इंग्लैंड का घर सारा बहुत पसंद आया होना, ठीक है जी। खास करके इंग्लैंड बहुत सोहना देश है, जे तुसी कदे आओ ते जरूर पूरा इहनू एक्सप्लोर करके जायो, खास करके इंग्लैंड सोहना चीजा चंगी लगदर चीजा चंगी लगे दिखा कई जने कमेंट करते ने कि इथे जाओ इथे जाओ, तो मैं उन्होंने ये कहना चाहनी हाँ ठीक है मतलब जाना चाहिए, पर सानू जो परसनली चंगी चीजा लगे असि उथे जाने अपने टाइम के अकॉर्डिंग, जिम्मे असि अपना ट्रैवल शड्यूल बनाया होंगे अकॉर्डिंग असि जिथे जिथे जाने विखाने, तो बेसिकली असि ट्रैवल ब्लॉगर नहीं है, असि है हैपीएसट कपल आ, असि खुश दिल रहने हैं, अपने खुश दिल लाइफ नू इंजॉय करते हैं, जिथे साडा मन करता असि जाने, जिथो सानू सकून मिलता, इनर सकून मिलता जिथो सानू, तो असि उत्थे जाने। आई होप कि तुसी हाडी इस जर्नी नू जां जो साडे शौक नू तुसी पसंद करते हो, गए तुसी 99% लोग सानू बहुत प्यार करते ने, रिस्पैक्ट देंगे ने, 1% लोग ने जिहड़े सानू मतलब नैगेटिव कमेंट कर देंदे ने, तां मैं उन्हां नू कुछ नहीं कहना चाहुंदी क्योंकि ओह उन्हां दी सोच आ, एग्जिस्ट ही नहीं करदे साडे लई, ओह उन्हां दी सोच आ, ओह किथे सोचदे ने किवें नहीं किवें सोचदे ने, सानू फर्क नहीं पैंदा दोनां नू इस चीज़ नाल, सानू फर्क इह सानू इन्नी खुशी है कि तुसी सानू जिहड़े लोग इन्ने प्यार करदे हो और साडी रिस्पैक्ट करदे हो, सब तो वड्डी गल साडे लई इह आ। दूजी गल यह है कि जो मैं माड़े कमेंट करते हैं यार अपन इग्नोर कर देने, ना उन्होंने कोई जवाब दे, बिकॉज दे आर नोबडी विद फॉर अस, कोई नहीं साडे लई तुसी हो जो इन्ना प्यार रिस्पैक्ट देने हो ना, तो सलूट है दोस्तों तुहानू, और तुसी 2 लाख सबसक्राइबर क्रॉस करवाते, थैंक यू दिल तो थैंक्स करते हैं, तो हुण अपना अगला टारगेट
3 लाख वाल जान दा है। ते उम्मीद सानू यही है कि जे तक साडी ट्रिप पूरी होएगी, चलो 3 लाख भावे ना भी होण, नेड़े तेड़े तां आपां लाज दावांगे, है ना। थैंक यू तां बंदा वा, दिल तो थैंक यू तां बंदा, क्योंकि असीं किसी भी हर एक व्लॉग ज हर एक शॉर्ट दे विच ही वार वार नहीं बोलिया जाता साडे कोलो पे चैनल नू सबसक्राइब करियो, पर तुसीं खुद करदे हो, खुद करदे हो, ओहदे लई बहुत वड्डा थैंक यू साडे वल्लों ना। ठीक है, ते मिलते हैं तुहानू कल एक नवी यात्रा लैके नवी व्लॉग दे विच, नवी कंट्री दे विच, नवी कंट्री है, जरूर देखते रहो, बहुत बहुत इंजॉय करोगे इंग्लैंड दे मंगो तुसी ओनू भी। मैनू पता जदों ही सस्पेंस पाउंदे आ उदों तुसी सारे बहुत ध्यान नाल देखदे हो। ठीक है दोस्तों, मिलते हैं कल एक नवे व्लॉग दे विच, एक नवी जर्नी दे नाल, दिओ इजाजत, बाय बाय।